नमस्कार, सत श्री अकाल। मैं एस्ट्रोलॉजर मनीषा कौशिक थोड़ा सारियां दा ज्योतिष दे सब तो खास ते पॉपुलर शो तुहाडे सितारे पीटीसी दे उत्ते तहे दिलों स्वागत करती हां। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूंगी दिन दा पंचांग ते राशिफल। सब तो पहला अज दा पंचांग। अज 11 अक्टूबर 2024 दिन है, शुक्रवार यानी फ्राइडे। शुक्ल पक्ष अष्टमी तिथि रहेगी दोपहर दे 12:02। अज गंडमूल नहीं है, अज पंचक भी नहीं है। गल करिए राहु काल दी, ते सवेर दे 10:40 तो लैके दोपहर दे 12:07 तक दा समा जड़ा है और राहु काल दा है। एक होर इनऑस्पिशियस टाइम जिन्हों की यमगंधम काल कहिंदे ने, जिन्दे विच भी कोई जरूरी काम करना होवे, कोई इंपोर्टेंट डिसीजन लेना होवे, जे अवॉइड कर दिता जावे ते बेहतर हुंदा है। आ समा रहेगा दोपहर दे 3:00 तो लैके शाम दे 4:27 तक। मुझे जरूरी काम करना है तो दिन का शुभ समा भी पता होना चाहिए। अज का सब तो शुभ समा जड़ा है और रहेगा दोपहर के 12:08 तो लैके दोपहर के 1:34 तक। हुण गल करांगे राशिफल दी। एरीज यानी मेष राशि वाले वास्ते सितारे कहते हैं कि जिहड़े बच्चे विदेश जाके पढ़ाई करना चाहते सी ते लोन्स या एजुकेशन लोन्स या पैसे नूं लैके चिंता चल रही सी, ते तुहानूं बिल्कुल टेंशन नहीं लैनी, तुहाडी पढ़ाई विच किसी भी प्रकार की ऑब्स्ट्रक्शन या चैलेंज नहीं आना। ऑफिस विच कोशिश करनी है कि थोड़ी अपनी कॉन्ट्रीब्यूशन लेवल नूं वधाया जावे। इहदे नाल दो फायदे होने हैं, एक तो कलीग्स नाल रैपो इंप्रूव होएगी, एक सीनियर्स की गुड बुक्स जो तुसीं आओगे। किसी नवी जगह जिहड़ा है घूमन जाण दा मौका मिलेगा। अज सैर वास्ते भी तुसीं नवी जगह एक्सप्लोर कर सकोगे। प्रॉपर्टी नूं जे बेचना चाहते सी ते ओह तो वधिया रिटर्न्स मिलन की उम्मीद अज कीती जा सकती है। अज लकी नंबर थोड़ा रहेगा 6, लकी कलर रहेगा पिंक, ते तुसीं उपाय की करना है, प्रभु नूं केले दा भोग लगाना है ते सह परिवार मिल के खाना है। टॉरस यानी वृषभ राशि वालों वास्ते सितारे कहते हैं कि योग ते मेडिटेशन नाल मेंटल स्ट्रेस जिहड़ा है वह तुहाडा हुण दूर होएगा। किसी बुजुर्ग फैमिली मैंबर नाल टाइम स्पेंड करके तुसीं तुहानूं उहनां दे लाइफ तो उहनां दे जीवन तो कुछ सीखण नूं भी मिलेगा, जिहड़ा कि तुहाडी अपनी लाइफ की प्रॉब्लम्स नूं मैनेज करन वास्ते काफ़ी फायदा करेगा। बजट बना के जे घर नूं जे घर का जो भी बजट तुसीं बनाया है, जे बजट बना के चलिया जाए तो पैसे की सेविंग्स बारे भी अज सोच विचार किया जा सकता है। रिलेशनशिप फ्रंट के उत्ते फिलहाल जिहड़ा है समा तुहाडे वास्ते फेवरेबल नज़र आ रहा है, खुशियां मिलनगियां। अज लकी नंबर थोड़ा रहेगा 18, लकी कलर रहेगा गोल्डन, ते तुसी उपाय की करना है, शिवलिंग दे उत्ते जल अभिषेक जरूर करना है। जेमिनी यानी मिथुन राशि वाले वास्ते सितारे कहते हैं कि रेगुलर वर्कआउट जरूरी है वो लोगों वास्ते जिहड़े कि जल्दी वेट लॉस वास्ते या फिर अपने फिटनेस गोल्स वास्ते तुसी जिहड़ा है ट्राई कर रहे हो। कुछ स्पेशल खरीदना चाह रहे सी उहदे वास्ते पैसा जमा करन वास्ते तुसी सक्षम रहोगे। प्रोफेशनल फ्रंट के उत्ते लक तुहाडा साथ देगा। स्टूडेंट्स को अपने करियर के उत्ते फोकस करन की जरूरत है। ये डिस्ट्रैक्शंस जिहड़ियां ने तुहानूं तुहाडे गोल चो जिहड़ा तुहाडा करियर का गोल है वह तो दूरी बना सकदियां ने। अज लकी नंबर थोड़ा रहेगा 3, लकी कलर रहेगा येलो, तो तुसीं उपाय की करना है, जिन्ना मुमकिन होवे अज सफेद चीज़ों का दान जरूर करना है। चावल होवे, दुध होवे, बस वाइट कपड़ा देने तो अज परहेज करना है। यह दान किसी जरूरतमंद शख्स को करना है। कैंसर यानी कर्क राशि वालों वास्ते सितारे कहते हैं कि फिटनेस नू मेंटेन करन वास्ते जरूरत है, ते कंसिस्टेंसी दी जरूरत है, ते डिसिप्लिन दी डेली रूटीन मेंटेन करना जरूरी होएगा। वर्कप्लेस दे उत्ते सिचुएशंस तुहाडे वास्ते अंडर कंट्रोल रहनगियां। कोई इवेंट तुसी खास सेलिब्रेट करन वास्ते भी हुण जिहड़ा है वह सारी एनर्जी अपनी यूटिलाइज करोगे। जल्दी कोई प्रॉपर्टी तुहाडे नाम होने के संकेत भी नज़र आ रहे हैं। प्रॉपर्टी कोई बुक करनी सी उहदे वास्ते भी समाज का खास रहेगा। अज लकी नंबर थोड़ा रहेगा 2, लकी कलर रहेगा ओरेंज, तो तुसीं उपाय की करना है, किसी जरूरतमंद शख्स नूं पैरां च चप्पलां या बूट पा दिते जाण तां दिन होर भी वधिया बन सकदा है। लियो यानी सिंह राशि वालों वास्ते सितारे कहते हैं कि वजन घट करन वास्ते दो चीज़ों की जरूरत है। सब तो पहला जिहड़ा है एक फोकस, एक डेडिकेशन, अपने आप नाल कमिटमेंट, ते दूजा जिहड़ा है एक बैलेंस्ड अप्रोच डाइट ते एक्सरसाइजिंग रूटीन वाल। जे दोवें चीज़ों के उत्ते काम कर लिया जावे, यानी कि अपनी लगन, अपनी डेडिकेशन भी होवे ते नाल नाल डाइट ते अपनी एक्सरसाइज नूं भी मैनेज कर लिया जावे, ते फिर दुनिया की कोई भी ताकत तुहानूं तुहाडा गोल अचीव करन वास्ते नहीं रोक सकती। पुरानी पेमेंट्स जिहड़ियां ने अज मिलन दे संकेत नज़र आ रहे हैं, जिहदे कारण बैंक बैलेंस भी इजाफा होएगा ते नाले फाइनैंशियल लोड जिहड़ा तुसीं लिता होया सी वह भी थोड़ा घटेगा। बिजनेस टूर ते अज तुहानूं जरूर जाना चाहिए, किसी भी कारणवश अपना ट्रिप नूं कैंसल नहीं करना, क्योंकि जिस काम वास्ते तुसीं जा रहे हो काम जरूर बनेगा। इनफैक्ट उत्थों नवे कॉन्टैक्ट्स भी तुसीं लैके आओगे।
ਪ੍ਰੋਪਰਟੀ ਡਿਸਪਿਊਟ ਕੋਈ ਚੱਲ ਰਿਹਾ ਸੀ ਤੇ ਹੁਣ ਚੀਜ਼ਾਂ ਆਸਾਨੀ ਨਾਲ ਸੁਲਝ ਸਕਦੀਆਂ ਨੇ, ਜ਼ਰੂਰਤ ਹੈ ਤੇ ਸਿਰਫ ਤੁਹਾਡੇ ਪੇਸ਼ੈਂਸ ਰੱਖਣ ਦੀ ਤੇ ਥੋੜਾ ਜਿਹਾ ਪ੍ਰੋਫਾਈਲ ਆਪਣਾ ਲੋ ਪ੍ਰੋਫਾਈਲ ਰੱਖਣ ਦੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ ਇੱਕ, ਲੱਕੀ ਕਲਰ ਰਹੇਗਾ ਗ੍ਰੀਨ, ਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮ ਸਥਲ ਤੇ ਹਰੀ ਸਬਜ਼ੀਆਂ ਜਾ ਕੇ ਜ਼ਰੂਰ ਦੇ ਕੇ ਆਉਣੀਆਂ ਨੇ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਰੈਗੂਲਰ ਫਿਟਨੈਸ ਰੂਟੀਨ ਤੁਹਾਨੂੰ ਵਾਪਸ ਸ਼ੇਪ 'ਚ ਆਉਣ ਵਾਸਤੇ ਇੰਸਪਾਇਰ ਵੀ ਕਰੇਗਾ ਅਤੇ ਹੈਲਪ ਵੀ ਕਰੇਗਾ। ਵਰਕਪਲੇਸ ਦੇ ਉੱਤੇ ਜਿੰਨੇ ਵੀ ਸਿਚੁਏਸ਼ਨਸ ਚੱਲ ਰਹੀਆਂ ਨੇ ਤੁਹਾਡੇ ਕੰਟਰੋਲ 'ਚ ਆਉਣੀਆਂ ਸ਼ੁਰੂ ਹੋਣਗੀਆਂ, ਬੌਸ ਤੁਹਾਨੂੰ ਕੋਈ ਨਵੀਂ ਚੀਜ਼ ਕਰਨ ਵਾਸਤੇ ਫਰੀ ਹੈਂਡ ਵੀ ਦੇ ਸਕਦੇ ਨੇ। ਜਿਹੜੇ ਲੋਕ ਕਲਾਇੰਟ ਰੋਲ 'ਤੇ ਕੰਮ ਕਰ ਰਹੇ ਨੇ ਤੁਹਾਡੇ ਕਲਾਇੰਟਸ ਵੱਲੋਂ ਅੱਜ ਤੁਹਾਨੂੰ ਤਾਰੀਫ ਵੀ ਮਿਲ ਸਕਦੀ ਹੈ। ਘਰੇ ਕੋਈ ਛੋਟੀ ਮੋਟੀ ਗੈਟ ਟੂਗੈਦਰ, ਕੋਈ ਆਊਟਿੰਗ ਦਾ ਪਲਾਨ ਅੱਜ ਕੀਤਾ ਜਾ ਸਕਦਾ ਹੈ। ਸਟੂਡੈਂਟਸ ਨੂੰ ਆਪਣੀ ਉਮੀਦ ਨਾਲੋਂ ਬਿਹਤਰ ਜਿਹੜੇ ਹੈ ਰਿਜ਼ਲਟਸ ਮਿਲਣਗੇ, ਇਹ ਤੋਂ ਵਧੀਆ ਦਿਨ ਹੋ ਸਕਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਪਰਪਲ, ਅਤੇ ਤੁਸੀਂ ਉਪਾਅ ਕੀ ਕਰਨਾ, ਘਰ ਦੇ ਵੱਡਿਆਂ ਤੋਂ ਕੁਛ ਸਿੱਕੇ ਕੁਛ ਪੈਸੇ ਲੈਣੇ ਨੇ, ਲਾਲ ਕੱਪੜੇ 'ਚ ਉਹਨੂੰ ਬੰਨ੍ਹ ਕੇ ਮੱਥੇ ਨਾਲ ਲਗਾ ਕੇ ਸਾਰਾ ਦਿਨ ਤੁਸੀਂ ਆਪਣੇ ਕੋਲ ਜ਼ਰੂਰ ਰੱਖਣੇ ਹੈ, ਪਰਸ 'ਚ ਵੀ ਰੱਖ ਸਕਦੇ ਹੋ, ਪੋਕਿਟ 'ਚ ਵੀ ਰੱਖ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸੈਲਫ ਡਿਸਿਪਲਿਨ ਜਿਹੜਾ ਹੈ ਜ਼ਰੂਰੀ ਹੋਏਗਾ ਆਪਣੇ ਫਿਟਨੈਸ ਨੂੰ ਪਾਉਣ ਵਾਸਤੇ। ਇਨਫੈਕਟ ਫਿਟਨੈਸ ਲੈਵਲਸ ਜਾਂ ਐਨਰਜੀ ਲੈਵਲਸ ਨੂੰ ਮੇਨਟੇਨ ਰੱਖਣ ਵਾਸਤੇ ਇਹ ਜਿਹੜਾ ਸੈਲਫ ਡਿਸਿਪਲਿਨ ਹੈ ਜਾਂ ਸੈਲਫ ਕੰਟਰੋਲ ਹੈ ਕਾਫੀ ਫਾਇਦੇਮੰਦ ਤੁਹਾਡੇ ਵਾਸਤੇ ਸਾਬਿਤ ਹੋਏਗਾ। ਪ੍ਰੋਪਰਟੀ 'ਚ ਇਨਵੈਸਟ ਕਰਨਾ ਚਾਹੁੰਦੇ ਸੀ ਤਾਂ ਬਿਲਕੁਲ ਦੇਰੀ ਨਹੀਂ ਕਰਨੀ, ਅੱਜ ਦਾ ਟਾਈਮ ਜਿਹੜਾ ਹੈ ਉਹ ਤੁਹਾਡੇ ਵਾਸਤੇ ਕਾਫੀ ਫਰੂਟਫੁਲ ਰਹੇਗਾ। ਕਿਸੇ ਅਸਾਈਨਮੈਂਟ ਨੂੰ ਟਾਈਮ ਤੋਂ ਪਹਿਲਾਂ ਪੂਰਾ ਕਰਨ ਦੇ ਕਾਰਨ ਤੁਹਾਡੇ ਸੀਨੀਅਰਸ ਜਿਹੜੇ ਨੇ ਤੁਹਾਡੇ ਕੋਲੋਂ ਖੁਸ਼ ਰਹਿਣਗੇ। ਸ਼ਾਦੀਸ਼ੁਦਾ ਜ਼ਿੰਦਗੀ 'ਚ ਦੇਖਿਆ ਜਾਵੇ ਤਾਂ ਮਿਸਅੰਡਰਸਟੈਂਡਿੰਗ ਦੂਰ ਹੋਣਗੀਆਂ, ਰਿਸ਼ਤੇ 'ਚ ਮਜ਼ਬੂਤੀ ਦਾ ਅਹਿਸਾਸ ਹੋਏਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 5, ਲੱਕੀ ਕਲਰ ਰਹੇਗਾ ਮਰੂਨ, ਅਤੇ ਤੁਸੀਂ ਉਪਾਅ ਕੀ ਕਰਨਾ, ਕਾਲੇ ਕੁੱਤੇ ਨੂੰ ਤੇਲ ਨਾਲ ਚੋਪੜੀ ਰੋਟੀ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸਟੂਡੈਂਟਸ ਆਪਣੇ ਅਸਾਈਨਮੈਂਟ ਦੇ ਕਾਰਨ ਟੀਚਰਸ ਦੀ ਗੁੱਡ ਬੁੱਕਸ 'ਚ ਆਉਣਗੇ। ਜਿਹੜਾ ਕੰਮ ਤੁਸੀਂ ਕੀਤਾ, ਜਿੰਨੇ ਤੁਸੀਂ ਸਿੰਸੀਅਰਲੀ ਕੀਤਾ, ਉਹਦੀ ਤਾਰੀਫ ਹੋ ਸਕਦੀ ਹੈ। ਆਪਣੇ ਫਾਈਨੈਂਸਿਸ ਨੂੰ, ਆਪਣੇ ਪੈਸੇ ਨੂੰ ਅੱਜ ਬਹੁਤ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਨਾ ਅਤੇ ਮੈਨੇਜ ਕਰਨਾ। ਓਵਰਆਲ ਗੱਲ ਕਰੀਏ ਜੇ ਪ੍ਰੋਫੈਸ਼ਨਲ ਫਰੰਟ ਦੀ, ਤਾਂ ਤੁਸੀਂ ਤੁਹਾਡਾ ਵਿਨਿੰਗ ਕਾਰਡ ਜਿਹੜਾ ਹੈ ਅੱਜ ਨਿਕਲ ਕੇ ਆ ਰਿਹਾ, ਯਾਨੀ ਕਿ ਕਿਤੇ ਨਾ ਕਿਤੇ ਤੁਸੀਂ ਜੋ ਵੀ ਕੰਮ ਨੂੰ ਹੱਥ ਪਾਓਗੇ ਉਹਦੇ ਵਿੱਚ ਤੁਹਾਨੂੰ ਸਕਸੈਸ ਜ਼ਰੂਰ ਮਿਲੇਗੀ। ਕੋਈ ਟਰੈਵਲ ਤੁਸੀਂ ਪਲਾਨ ਕੀਤਾ ਤਾਂ ਬਿਲਕੁਲ ਬੇਝਿਜਕ ਜਿਹੜਾ ਹੈ ਤੁਹਾਨੂੰ ਜਾਣਾ ਚਾਹੀਦਾ। ਟਰੈਵਲ ਅੱਜ ਤੁਹਾਡੇ ਵਾਸਤੇ ਸਕਸੈਸਫੁਲ ਰਹੇਗਾ, ਇੰਟਰਸਟਿੰਗ ਰਹੇਗਾ, ਮੈਮੋਰੇਬਲ ਰਹੇਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਕ੍ਰੀਮ, ਅਤੇ ਤੁਸੀਂ ਉਪਾਅ ਕੀ ਕਰਨਾ, ਗਊ ਨੂੰ ਭਿੱਜੇ ਹੋਈ ਚਨਿਆਂ ਦੇ ਨਾਲ ਗੁੜ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਕੋਈ ਨਵੀਂ ਚੀਜ਼ ਖਰੀਦਣਾ ਚਾਹ ਰਹੇ ਸੀ ਤੇ ਸਮਾਂ ਅੱਜ ਦਾ ਬੇਹੱਦ ਸ਼ੁਭ ਨਜ਼ਰ ਆ ਰਿਹਾ। ਵਰਕਪਲੇਸ ਦੇ ਉੱਤੇ ਕੋਈ ਪ੍ਰੋਬਲਮਸ ਚੱਲ ਰਹੀਆਂ ਸੀ ਹੁਣ ਦੂਰ ਹੋਣਗੀਆਂ। ਵਿਦੇਸ਼ ਯਾਤਰਾ ਤੋਂ ਜੁੜੀ ਹੋਈ ਪਲਾਨਿੰਗ ਅੱਜ ਕੰਪਲੀਟ ਹੋ ਸਕਦੀ ਹੈ। ਬੁਕਿੰਗਸ ਕਰਨ ਵਾਸਤੇ ਵੀ ਅੱਜ ਦਾ ਦਿਨ ਖਾਸ ਨਜ਼ਰ ਆ ਰਿਹਾ ਹੈ। ਅੱਜ ਤੁਹਾਡੀ ਦਿੱਤੀ ਗਈ ਸਲਾਹ ਕਿਸੇ ਫੈਮਿਲੀ ਮੈਂਬਰ ਵਾਸਤੇ ਬੇਹੱਦ ਜਿਹੜਾ ਹੈ ਕਾਮਯਾਬ ਸਾਬਿਤ ਹੋਏਗੀ। ਉਹਨਾਂ ਨਾਲ ਤੁਹਾਡੇ ਰਿਲੇਸ਼ਨਸ਼ਿਪ 'ਚ ਵੀ ਇੰਪਰੂਵਮੈਂਟ ਤੁਹਾਨੂੰ ਦੇਖਣ ਨੂੰ ਮਿਲੇਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8, ਲੱਕੀ ਕਲਰ ਰਹੇਗਾ ਮਜੈਂਟਾ, ਅਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਗਣੇਸ਼ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਘਰੇਲੂ ਨੁਸਖਿਆਂ ਨਾਲ ਕਿਸੇ ਹੈਲਥ ਇਸ਼ੂ ਨੂੰ ਦੂਰ ਕੀਤਾ ਜਾ ਸਕਦਾ ਹੈ। ਜ਼ਰੂਰਤ ਹੈ ਤੇ ਥੋੜਾ ਜਿਹਾ ਫੇਥ ਰੱਖਣ ਦੀ। ਉਧਾਰ ਦਿੱਤਾ ਗਿਆ ਪੈਸਾ ਵਾਪਸ ਆਉਣ ਦੀ ਉਮੀਦ ਛੱਡਣੀ ਨਹੀਂ ਹੈ, ਰੱਖਣੀ ਹੈ, ਕਿਉਂਕਿ ਅੱਜ ਪੈਸਾ ਵਾਪਸ ਆ ਸਕਦਾ ਹੈ ਬਸ਼ਰਤੇ ਤੁਸੀਂ ਲਗਾਤਾਰ ਫੋਲੋਅਪ ਕਰਦੇ ਰਹੋ। ਪ੍ਰੋਪਰਟੀ ਜਾਂ ਪਲੋਟ ਖਰੀਦਣ ਦੇ ਸੁਪਨਾ ਵੀ ਕਈ ਲੋਕਾਂ ਦਾ ਪੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਪ੍ਰੋਪਰਟੀ ਫਰੰਟ 'ਤੇ ਅੱਜ ਸਿਤਾਰੇ ਜਿਹੜੇ ਨੇ ਮਜ਼ਬੂਤ ਨਜ਼ਰ ਆ ਰਹੇ ਨੇ। ਸਟੂਡੈਂਟਸ ਨੂੰ ਆਪਣਾ ਸਮੇਂ, ਆਪਣਾ ਟਾਈਮ ਬਹੁਤ ਐਫੀਸ਼ੈਂਟਲੀ ਮੈਨੇਜ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਤੁਹਾਡਾ ਸਿਲੇਬਸ ਜਿਹੜਾ ਹੈ ਉਹ ਛੁੱਟ ਸਕਦਾ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਰੋਇਲ ਬਲੂ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮ ਸਥਲ 'ਤੇ ਆਪਣੀ ਸ਼ਰਧਾ ਅਨੁਸਾਰ ਦਾਲ ਅਤੇ ਆਟਾ ਜਾ ਕੇ ਦੇ ਆਉਣਾ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਰੈਗੂਲਰ ਵਰਕਆਊਟ ਰੂਟੀਨ ਨਾਲ ਤੁਹਾਡੀ ਸਿਹਤ ਜਿਹੜੀ ਹੈ ਉਹ ਪਹਿਲਾਂ ਨਾਲੋਂ ਇੰਪਰੂਵ ਹੋਏਗੀ। ਆਫਿਸ ਵੱਲੋਂ ਜਿਹੜਾ ਹੈ ਤੁਹਾਨੂੰ ਕਈ ਲੋਕਾਂ ਨੂੰ ਘਰੇ ਆ ਕੇ ਵੀ ਕੰਮ ਕਰਨਾ ਪੈ ਸਕਦਾ ਹੈ। ਕੁਛ ਲੋਕ ਜਿਹੜੇ ਕਿ ਅੱਜ ਦਿਨ ਆਫ ਪਲਾਨ ਕਰ ਰਹੇ ਸੀ ਜਾਂ ਛੁੱਟੀ ਲੈ ਕੇ ਬੈਠੇ ਸੀ, ਉਹਨਾਂ ਨੂੰ ਵੀ ਵਾਪਸ ਕੰਮ 'ਤੇ ਬੁਲਾਇਆ ਜਾ ਸਕਦਾ ਹੈ। ਪ੍ਰੋਪਰਟੀ ਡਿਸਪਿਊਟ ਤੋਂ ਜੁੜੀ ਹੋਈ ਚਿੰਤਾ ਹੁਣ ਤੁਹਾਡੀ ਦੂਰ ਹੋਏਗੀ। ਰਿਲੇਸ਼ਨਸ਼ਿਪ ਫਰੰਟ ਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈ, ਰਿਸ਼ਤਿਆਂ 'ਚ ਦਰਾਰ ਜਿਹੜਾ ਹੈ ਤੁਹਾਡਾ ਮੂਡ ਆਫ ਕਰ ਸਕਦਾ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 4, ਲੱਕੀ ਕਲਰ ਰਹੇਗਾ ਬੇਜ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮਸ਼ਾਲਾ 'ਚ ਬਿਸਤਰਿਆਂ ਦਾ ਦਾਨ ਦੇਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਰੋਜ਼ਾਨਾ ਜਿਹੜਾ ਹੈ ਉਹ ਐਕਸਰਸਾਈਜ਼ ਕਰਨ ਤੋਂ ਹੁਣ ਤੁਹਾਡੇ ਵਾਸਤੇ ਤੁਹਾਨੂੰ ਬਿਹਤਰੀ ਨਜ਼ਰ ਆਉਣੀ ਸ਼ੁਰੂ ਹੋਏਗੀ, ਕਿਉਂਕਿ ਇਹ ਜਿਹੜਾ ਆਲਸ ਤੁਹਾਨੂੰ ਘੇਰੀ ਬੈਠਾ ਸੀ ਨਾ ਉਹ ਤੋਂ ਛੁਟਕਾਰਾ ਮਿਲ ਸਕਦਾ ਹੈ।
ਓਵਰਆਲ ਜਿਹੜਾ ਹੈ ਕਿਸੇ ਇੰਪੋਰਟੈਂਟ ਟਾਸਕ ਨੂੰ ਸੀਨੀਅਰਸ ਤੁਹਾਨੂੰ ਦੇ ਸਕਦੇ ਨੇ ਵਰਕ ਪਲੇਸ ਦੇ ਉੱਤੇ, ਹੁਣ ਤੁਹਾਡੀ ਇਮੇਜ ਤੁਹਾਡੀ ਰੈਪ ਉਹ ਇੰਪਰੂਵ ਹੋਏਗੀ। ਕਿਸੇ ਧਾਰਮਿਕ ਸਥਲ ਦੀ ਯਾਤਰਾ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਨੇ, ਆਪਣੇ ਆਪ ਨੂੰ ਸਪਿਰਿਚੁਅਲਿਟੀ 'ਚ ਜਾਂ ਧਰਮ ਕਰਮ ਦੇ ਕੰਮਾਂ 'ਚ ਵੀ ਤੁਹਾਡਾ ਰੁਝਾਨ ਵਧੇਗਾ। ਅੱਜ ਜਿਹੜਾ ਹੈ ਇਹੀ ਚੀਜ਼ਾਂ ਦੇ ਕਾਰਨ ਜਿਹੜਾ ਮੈਂਟਲ ਸਟ੍ਰੈਸ ਤੁਸੀਂ ਮਹਿਸੂਸ ਕਰ ਰਹੇ ਸੀ ਉਹ ਦੂਰ ਹੋਏਗਾ। ਅੱਜ ਹੋ ਸਕਦਾ ਕਿ ਤੁਹਾਡੇ ਪਾਰਟਨਰ ਦਾ ਮੂਡ ਬਹੁਤ ਵਧੀਆ ਨਾ ਰਹੇ, ਅਤੇ ਇਸ ਕਰਕੇ ਆਪਣੇ ਰਿਲੇਸ਼ਨਸ਼ਿਪ 'ਚ ਖੁਸ਼ਹਾਲੀ ਲੈ ਕੇ ਆਉਣ ਦੀ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਸੈਫਰਨ ਯਾਨੀ ਕੇਸਰੀਆ, ਅਤੇ ਤੁਸੀਂ ਉਹ ਉਪਾਅ ਕੀ ਕਰਨਾ, ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਘੱਟੋ ਘੱਟ ਇੱਕ ਟਾਈਮ ਦਾ ਜੇ ਭਰਪੇਟ ਖਾਣਾ ਭਰਪੇਟ ਭੋਜਨ ਕਰਾ ਦਿੱਤਾ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।